हाँ जी दोस्तों, ये है हीरो हांडा स्पलेंडर का गेयर। ठीक है, आप जिहदे वीडियो बनाने जानकारी पाने भी गेयर के प्रॉब्लम किवें की आउंदी है, ये हम आप कंपासा नवियां पावांगे। आ चीज़ा देखो खराब हो जाए, तो गेयर सही नहीं करता ना, इतों ही खत्म हो जाती है। तो ये आप कर फिटिंग शुरू। ठीक है जी, आ गुला ले लिया अपने। सब तो पहला अपने ये पाना है, पहला अपने पाना अपने सिलेक्टर एस फिर पी अपन पेन। ठीक है जी, ठीक है, ये पेन अपने लगा दे। ठीक है, फिर पेगा अपना लॉक। ठीक है, ठीक है जी। लग गया लॉक, इधरों इधर आ गया, तुम्हें लेकर नहीं होना, चलती होगी है। हूँ आपने दूजा सिलेक्टर ला देना, यू आपने इस रूप ला देना। यदा पासा इधर रखना, यदा पासा इधर रखना, यू तो इधर पा दो, इधर नहीं तो उधर पा दो, यदा कोई चक्कर नहीं। ठीक है जी, तो जो हम आए आपने इस लुट पा के ना, तुम झेरी ला जाना इतने, ये पेगी अपनी फिर पेन। ठीक है, पहला झेरी का पासा तहाँ रखना उपर ना, जो ब्रिज कट जाती है ना दोनों च, दोनों च हाँ, इन अपने इस रूट ए बराबर आ गई। ठीक है, लॉक पा देना फिर अपने इधर। ठीक है, पै गया जी। ठीक है, तो हम दस दें आप कलारियाँ आ गई, तो हम अपने आह शाफ्ट लै दें, जिन्हों कहने आप क्लच शाफ्ट, जी आह शाफ्ट है चैन करारी शाफ्ट है। ठीक है, चैन करारी शाफ्ट लो तो आह शाफ्ट लो, दोनों चो जी मर्जी शाफ्ट चक लो फिटिंग करने वास्ते। ठीक है जी, जिमें हम ये चैन करारी वाली शाफ्ट है, ये आप ने बाशल पा के थले इधर की पहला बाशल पूगी, फिर इस बाद ये अपने आहे लॉक ला देना, झिरी दत्ती होंगी है जिमें आ झिरी है, इतने लॉक ला देना। ठीक है जी, लग गया, जो ये लग गया फिर तुम ने कि करारी लेनी है, आ नहीं लेनी हैगी, आ करारी लै लेनी है। जी इधर तीन तीन दंदे इधर ने, तीन दंदे इधर ने, जोड़ा बड़ा पासा है वो तुम्हें नहीं इधर रखना नीचे, जोड़ा छोटा पासा है तुम्हें रखना उपर, मतलब गया सिलेक्टर वाली झिरी ताहां ताहां के इधर इस बाहर न। हाँ देख लो, आ देख आह बड़े पासे जिधर भी चैन करारी चढ़ूगी उरे उधरों लैके जाना, जिहड़ा आह पासा है आपने इधर नूं लैके आना। ठीक है, समझ गए? ठीक है जी, तो हुण आपने उरे ला देना लॉक, बड़ा लॉक। ने इत ला रहे। ठीक है, लग गया जी, पूरे अपने पा लेनी है बाशल दे आ वी बाशल है। ठीक है, इदू बाद आपने आगरारी लै ली, ये थले आ मूँह करके जो कट्टे दे लग जाना ए ला दी। ये फिर आपने बड़ी वाशल ला देनी है, फिर आपने आ गरारी लै लेनी, ये पासा चाहे ऐ पा दो चाहे ऐ पा दो, यदा कोई चक्कर नहीं। ठीक है, ये उत्ते फिर आपने आ वाशल ला देनी है। ठीक है, लग गया, हूँ आ गया आप इधरले पास, इधरले पास हम अपने फिर आ बुश पा देना, बुश के आपने पा देनी आ गरारी, आ टोआ जो डूंगा है ये नीचे नू रखना है, जो उच्चा पासा है ये जाके टच हो जाए, ये अंदर रखना आए। ठीक है, तो ये फिर आपने आह बाशल ला देनी, ये जे बाशल ए पा दो, ए पा दो, यदा कोई चक्कर नहीं।
ਇਹ ਇੱਕ ਸ਼ਾਵਟ ਤਾਂ ਹੋ ਗਈ ਤੁਹਾਡੀ ਤਿਆਰ ਚੈਨ ਕਰਾਰੀ ਵਾਲੀ ਸ਼ਾਵਟ। ਹੁਣ ਆਪਾਂ ਦੂਸਰੀ ਸ਼ਾਵਟ ਬਾਰੇ ਜਾਣਕਾਰੀ ਪਾਉਂਦੇ ਹਾਂ। ਫਿਰ ਆਪਾਂ ਨੇ ਆਹ ਘਰ ਲੈ ਲੈਣੀ ਸ਼ਾਵਟ, ਇਹਨੂੰ ਕਹਿੰਦੇ ਆਪਾਂ ਕਲੱਚ ਸ਼ਾਵਟ। ਇਹਦੇ ਵਿੱਚ ਆਪਾਂ ਨੇ ਆਹ ਘਰਾਰੀ ਧਰ ਲੈਣੀ, ਇਹਦੇ ਵਿੱਚ ਪਾ ਲੈਣੀ ਆਪਾਂ ਨੇ ਇੱਕ ਵਾਸ਼ਲ। ਆ ਦੇਖੋ ਦੋ ਵਾਸ਼ਲਾਂ ਨੇ, ਇੱਕ ਵਾਸ਼ਲ ਲੋਟ ਨੀਚੇ ਲਿਜਾ ਕੇ ਛੱਡ ਦੇਣੀ ਹੈ। ਇਦੂ ਬਾਅਦ ਇਹ 'ਚ ਆਪਾਂ ਲਾ ਲੈਣਾ ਲੌਂਗ, ਲੋਕ ਲਾ ਮੈਂ ਲੋਕ ਲਾ ਲਿਆ, ਫਿਰ ਵੱਡੀ ਹੋ ਜਾਂਦੀ ਵੀਡੀਓ। ਲੋਕ ਪੈਂਦਾ ਮਸਾਂ ਦੇਖਿਆ ਲੋਕ ਆਗਰਾ ਜਿਹਾ ਫਿਕਸ ਹੀ ਹੁੰਦੀ ਹੈ। ਫਿਰ ਆਪਾਂ ਨੇ ਆਗਰਾਰੀ ਪਾ ਲਈ, ਫਿਰ ਆਪਾਂ ਨੇ ਵਾਸ਼ਲ ਪਾ ਲਈ, ਫਿਰ ਆਪਾਂ ਨੇ ਇਹਦੇ ਨਾਲ ਦਾ ਲੋਕ ਲਾ ਤਾ। ਠੀਕ ਹੈ, ਠੀਕ ਹੈ ਜੀ। ਫਿਰ ਇਦੂ ਬਾਅਦ ਕੀ ਕਿਹੜੀ ਗਰਾਰੀ ਪਊ? ਇਦੂ ਬਾਅਦ ਪਊਗੀ ਆਗਰਾਰੀ। ਇਹਦੇ ਜਿਹੜੇ ਤਿੰਨ ਕੱਟ ਨੇ ਡੂੰਘੇ ਜੇ, ਇਹ ਆਪਾਂ ਨੇ ਨੀਚੇ ਨੂੰ ਰੱਖਣਾ ਇੱਧਰ ਨੂੰ। ਠੀਕ ਹੈ ਜੀ, ਠੀਕ ਹੈ ਜੀ। ਇੱਥੇ ਫਿਰ ਆਪਾਂ ਨੇ ਲੋਕ ਲਾ ਲੈਣਾ ਹੈ। ਠੀਕ ਹੈ ਜੀ, ਹੁਣ ਆਪਾਂ ਨੇ ਇਹ ਲੋਕ ਵੀ ਲਾ ਲਿਆ। ਠੀਕ ਹੈ, ਦੁਬਾਰੇ ਫਿਰ ਦੱਸਣ ਲੱਗਿਆ ਤੈਨੂੰ, ਆਗਰਾਰੀ ਠੋਸ ਹੁੰਦੀ ਹੈ, ਆਗਰਾਰੀ ਪਾ ਲੈਣੀ ਹੈ, ਫਿਰ ਵਾਸ਼ਲ ਪਾ ਦੇਣੀ ਹੈ, ਫਿਰ ਆਪਾਂ ਨੇ ਲੋਕ ਪਾ ਦੇਣਾ, ਫਿਰ ਆਪਾਂ ਨੇ ਆਗਰਾਰੀ ਲਾ ਦੇਣੀ ਹੈ, ਇਹ ਗਰਾਰੀ ਪਾ ਕੇ ਫਿਰ ਆਪਾਂ ਨੇ ਲੋਕ ਫਿਰ ਲਾ ਦੇਣਾ, ਲੋਕ ਪਾ ਕੇ ਆਹ ਇੱਕ ਜਿਹੜੀ ਵਾਸ਼ਲ ਪਚਦੀ ਹੈ ਇਹ ਆਪਾਂ ਨੇ ਕਲੱਚ ਸ਼ਾਫਟ 'ਚ ਉਰੇ ਵਾਸ਼ਲ ਲਾ ਦੇਣੀ ਹੈ। ਇਹ ਵਾਸ਼ਲ ਦੇ ਬਾਅਦ ਫਿਰ ਆਪਣੀ ਪਊਗੀ ਆਗਰਾਰੀ ਕੱਲੀ, ਅਤੇ ਇਹਦਾ ਪਾਸਾ ਆਪਾਂ ਜਿਹੜੇ ਟੋਏ ਜੇ ਨੇ ਇਹ ਨੀਚੇ ਨੂੰ ਰੱਖਣੇ ਨੇ ਐਸ ਲੋਕ। ਠੀਕ ਹੈ, ਠੀਕ ਹੈ। ਲੱਗ ਕੇ ਹੁਣ ਤੁਸੀਂ ਕਹੋਗੇ ਵੀ ਆਹ ਪਿੰਨਾਂ ਜੀ ਆ, ਇਹ ਪਿੰਨਾਂ ਜੀਆਂ ਨਾਲ ਹੀ ਗੇਅਰ ਪੈਣਗੇ। ਜਿਹੜਾ ਆਹ ਪੱਤੀ ਲੱਗੀ ਹੋਈ ਨਿਊਟਰਲ ਵਾਸਤੇ ਹੁੰਦੀ ਹੈ, ਨਿਊਟਰਲ ਪੱਤੀ ਇਹ ਨੀਚੇ ਨੂੰ ਜਾਊਗਾ। ਹੁਣ ਆਪਾਂ ਨੇ ਇਹਦੇ ਉੱਤੇ ਇਹ ਪਿੰਨਾਂ ਲਾ ਲੈਣੀਆਂ ਨੇ ਐਸ ਲੋਕ। ਚਾਰ ਚਾਰ ਪਿੰਨਾਂ ਇੱਕੋ ਜਿਹੀਆਂ ਹੁੰਦੀਆਂ ਨੇ, ਦੋ ਪਿੰਨਾਂ ਇੱਕੋ ਜਿਹੀਆਂ ਹੁੰਦੀਆਂ ਨੇਗੀਆਂ। ਜਿਹੜੀਆਂ ਚਾਰ ਪਿੰਨਾਂ ਨੇ ਉਹ ਮੋਟੀਆਂ ਹੋਣਗੀਆਂ, ਜਿਹੜੀਆਂ ਦੋ ਪਿੰਨਾਂ ਨੇ ਉਹ ਪਤਲੀਆਂ ਹੋਣਗੀਆਂ ਅਤੇ ਸਾਈਜ਼ 'ਚ ਛੋਟੀਆਂ ਵੀ ਹੋਣਗੀਆਂ। ਐਸ ਲੋਕ ਲਾ ਦੇਣੀਆਂ। ਠੀਕ ਹੈ, ਅਤੇ ਆਹ ਆ ਗਈ ਆਪਣੀ ਚੈਨ ਕਰਾਰੀ ਵਾਲੀ ਸ਼ਾਫਟ। ਠੀਕ ਹੈ, ਇਹਦਾ ਤੁਹਾਨੂੰ ਦੱਸ ਦਿੱਤੀ। ਹੁਣ ਇਹਦਾ ਆਹ ਜਿਹੜਾ ਪਾਸਾ ਹੈ, ਆਹ ਸਲੈਕਟਰ ਦਾ ਪੱਤੀ ਵਾਲਾ ਨੀਚੇ ਵਾਲਾ, ਇਹ ਆਪਾਂ ਨੇ ਇਹ 'ਚ ਪਾ ਦੇਣਾ ਹੈ। ਠੀਕ ਹੈ, ਅਤੇ ਜਿਹੜਾ ਆਹ ਪਾਸਾ ਆ ਗਿਆ ਇੱਧਰਲਾ ਕਲੱਚ ਸ਼ਾਫਟ ਵਾਲਾ, ਇਹ ਪਾਸਾ ਆਪਾਂ ਨੇ ਆਹ ਕਰਾਰੀ 'ਚ ਲਾ ਦੇਣਾ। ਠੀਕ ਹੈ, ਠੀਕ ਹੈ ਜੀ। ਐਸ ਲੋਟ ਗੇਅਰ ਵੱਜੂਗਾ ਜੀ, ਸਪਲੈਂਡਰ ਜੀਰੋ ਹੰਡਰਡ ਦਾ, ਅਤੇ ਇਹ ਆਪਾਂ ਨੇ ਇਸ ਨੂੰ ਬਣਿਆ ਬਣਾਇਆ ਇਹਦੇ ਵਿੱਚ ਲਾ ਦੇਣਾ। ਨਿਊਟਰਲ ਬੱਤੀ ਆਹ ਬਟਨ ਨਾਲ ਟੱਚ ਕਰੂਗੀ, ਜਿਹੜੀ ਆਹ ਸ਼ਾਫਟ ਆ ਆਹ ਵਾਇਰਿੰਗ 'ਚ ਪੈ ਜੂਗੀ, ਜਿਹੜੀ ਕਲੱਚ ਸ਼ਾਫਟ ਆਪਣੀ ਆਹ ਵਾਇਰਿੰਗ 'ਚ ਪੈ ਜੂਗੀ। ਇਹ ਮਤਲਬ ਕਿ ਐਸ ਲੋਟ। ਠੀਕ ਹੈ ਜੀ, ਠੀਕ ਹੈ। ਤੁਹਾਨੂੰ ਪਾ ਕੇ ਵੀ ਦਿਖਾ ਦਿੰਦੇ ਹਾਂ, ਦੋ ਮਿੰਟ ਰੋਕੂਗੀ ਕਿਵੇਂ। ਇਹ ਆ ਲੈ ਐਸ ਰੋਟ ਟਿਕ ਜਾਂਦਾ, ਇਹ ਹੈ ਗੇਅਰ। ਇਹਦੇ ਨਾਲ ਪਊਗੀ ਆਪਣੀ ਆਹ ਕਿੱਕ ਸ਼ਾਫਟ, ਕਿੱਕ ਸ਼ਾਫਟ ਆਪਾਂ ਨੇ ਉਰੇ ਲਾ ਲੈਣੀ ਹੈ ਇੱਥੇ। ਠੀਕ ਹੈ, ਹੁਣ ਪਾ ਲਓ ਇਹਦੇ ਵਿੱਚ ਆਪਾਂ ਕਰੈਂਕ, ਮਤਲਬ ਕਿ ਇਹ ਗੇਅਰ ਗੇਅਰ ਦੀ ਵੀਡੀਓ ਬਣਾਈ ਹੈ। ਇਹ ਤੋਂ ਬਾਅਦ ਤਾਂ ਅਸੀਂ ਇੰਜਣ ਦੀ ਫਿਟਿੰਗ ਸ਼ੁਰੂ ਕਰਾਂਗੇ, ਅਤੇ ਤੁਹਾਨੂੰ ਇੱਕ ਜਾਣਕਾਰੀ ਦੇਣ ਲਈ। ਠੀਕ ਹੈ ਜੀ, ਠੀਕ ਹੈ ਜੀ, ਓਕੇ ਓਕੇ। ਹਾਂਜੀ ਦੋਸਤੋ, ਜੇ ਤੁਹਾਨੂੰ ਸਾਡਾ ਇਹ ਕੰਮ ਕੀਤਾ ਹੋਇਆ ਵਧੀਆ ਲੱਗਿਆ, ਸਾਡਾ ਚੈਨਲ ਸਬਸਕ੍ਰਾਈਬ ਵੀ ਕਰਨਾ ਅਤੇ ਅੱਗੇ ਵੀ ਸ਼ੇਅਰ ਕਰਨਾ, ਅਤੇ ਤੁਹਾਨੂੰ ਇਹ ਕੰਮਾਂ ਨੇ ਫਾਲਟ ਨੇ ਵੀਡੀਓ ਅਸੀਂ ਪਾਉਂਦੇ ਰਹਿੰਦੇ ਵੀ ਕੋਈ ਲਾਈਟ ਵਾਇਰ ਨਹੀਂ ਫਰਕ ਆਉਂਦਾ, ਕੋਈ ਸਿਸਟਮ ਦਾ ਫਰਕ ਆਉਂਦਾ, ਕੋਈ ਗੇਮਾਂ ਦੀ ਆਵਾਜ਼ ਆਉਂਦੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਸੀਂ ਪਾਉਂਦੇ ਰਹਿੰਦੇ। ਜਾਣਕਾਰੀ ਲਈ ਤੁਸੀਂ ਨੇ ਤੁਹਾਡੇ ਲਈ ਵੀਡੀਓ ਆਉਂਦੀ ਰਹੂਗੀ, ਤੁਸੀਂ ਨੇ ਚੈਨਲ ਲਾਲ ਬਟਨ ਹੈ ਉਹਨੂੰ ਸਬਸਕ੍ਰਾਈਬ ਕਰ ਲੈਣਾ, ਉਹਦਾ ਕੋਈ ਪੈਸਾ ਨਹੀਂ ਲੱਗਦਾ। ਠੀਕ ਹੈ ਨਾ ਜੀ, ਉਹਦੇ ਵਿੱਚ ਇੰਨਾ ਨੋਟੀਫਿਕੇਸ਼ਨ ਤੁਹਾਡੇ ਲਵੇ ਇਹ ਆਉਂਦਾ ਰਹਿੰਦਾ ਵੀ ਜਿਹੜਾ ਵੀ ਕੋਈ ਨਾ ਕੋਈ ਫਾਲਟ ਕੱਢਦੇ ਰਹਿੰਦੇ ਆ ਮੋਟਰਸਾਈਕਲਾਂ ਦਾ, ਉਹ ਤੁਹਾਡੇ ਲਵੇ ਜਲਦ ਤੋਂ ਜਲਦ ਛੇਤੀ ਪਹੁੰਚ ਜਾਂਦਾ। ਠੀਕ ਹੈ ਜੀ, ਧੰਨਵਾਦ, ਓਕੇ, ਅੱਗੇ ਮਿਲਦੇ ਰਹਾਂਗੇ, ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ, ਵਾਹਿਗੁਰੂ। ਠੀਕ ਹੈ ਜੀ, ਧੰਨਵਾਦ।